तो जी सेल्फी मनीष लेके आ गया जी। किन्ना नाल कैमरा घुमा दिए पिछे। ਸਤਿ ਸ਼੍ਰੀ ਅਕਾਲ ਸ਼ਰਮਾ ਜੀ ਨਾਲ ਮੈਂ ਆ ਭਾਈ ਤੁਹਾਡੇ ਕੋਲ ਆਓ ਜੀ ਆਓ ਪਲੀਜ਼ ਆਓ ਵੈਲਕਮ ਹੈਲੋ ਜੀ ਭਾਜੀ ਸ਼ੋਅ ਦਾ ਨਾਮ ਹੈ ਜੀ ਸੈਲਫੀ ਮੁਨੀਸ਼ ਕੀ ਹਾਲ ਬਾਤ ਹੈ ਜੀ ਅੱਛਾ ਮੈਂ ਤੁਹਾਡੇ ਇਸ ਪ੍ਰੋਗਰਾਮ ਤੇ ਕਹਿ ਦੇਣਾ ਚਾਹੁੰਦਾ ਕਿ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਦਿਲੋਂ ਕਿ ਤੁਸੀਂ ਇਸ ਮੇਰੀ ਵਾਪਸੀ ਦੇ ਟ੍ਰੇਲਰ ਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ ਇਸ ਗਾਣੇ ਨੂੰ ਵੀ ਪਿਆਰ ਦੇ ਰਹੇ ਹੋ ਜ਼ਰੂਰ ਜਾਇਓ 3 ਜੂਨ ਨੂੰ ਫਿਲਮ ਦੇਖਣ ਤੁਹਾਨੂੰ ਬਹੁਤ ਪਸੰਦ ਆਏਗੀ ਇਹ ਸਾਡੀ ਸਾਰਿਆਂ ਦੀ ਕਹਾਣੀ ਹੈ ਸਾਡੇ ਪੰਜਾਬ ਦੀ ਗੱਲ ਹੈ अच्छा मैं गल कर रहा हूँ वापसी बेसिकली वापसी स्टार्टिंग तो इस फिल्म का नाम ही है बाद में चेंज होया नहीं नहीं वापसी बिल्कुल स्टार्टिंग तो ही इस फिल्म का नाम सेगा इन्होंने सारा कुछ किया हुआ सी मैनू तो पहला किसी होर नू सोच रहे सी कास्ट करने बट एक कैरेक्टर बहुत ज़्यादा हैवी है फिर मैंने डायरैक्टर साहब जो सा फिल्म के डायरैक्टर ने मिस्टर राकेश मेहता उन्होंने फोन आया कि इदा इदा करके साड़ी स्टोरी है इंट्रस्टिड है तो तुम सुन लो मैं सुनी मैं बहुत ज़्यादा पसंद आई फिर मैं उन्होंने कहा मैं क्या चलो मैं फिल्म करदा मेरे ख्याल कोई तीन चार दिन पहला ही मैं ये फिल्म मैं सुनी तो ना ही 3-4 दिन बाद असी शूट शुरू करता हाँ कितने दिन चली है शूट इसकी शूटिंग एक्चुअली इतने चली है कोई करीब करीब 26 डेज तो बाहर जर्मनी भी शूट करके आए हैं उत्थे भी हफ्ता चली है तो ओवरऑल एक्सपीरियंस की गल करिए फाइनली ट्रेलर रिलीज हो चुका है एंड फाइनली फिल्म रिलीज होने तैयार है जी थिएटर लगन तैयार है ओवरऑल एक्सपीरियंस करिए फ्रॉम द डे तुसी स्टोरी सुनी टिल डेट बड़ा अमेजिंग जी स्टोरी सुनी सी मैं उदो ही जो जो मैं विजुअलाइज किया स्टोरी सुन के वो बहुत खूबसूरत सेगा और मैं इतने ये कहना चाहना कि जो साढ़े डायरेक्टर साहब ने इस फिल्माया वो मेरी इमेजिनेशन तो भी ज़्यादा खूबसूरत है और मैं पूरी उम्मीद है कि मेरी करियर दी मेरी लाइफ दी हुण तक दी मैं ऐ लगता है कि मैं अपने वालों 101% कोशिश की है कि इस मैं अपना अपना जी जान अपनी सोल पावा तो मैं लगता मैं कामयाब होया तो बिल्कुल डिफरेंट किस्म का ਦੀ ਪਰਫਾਰਮੈਂਸ ਦੇਖੂਗੀ ਇਸ ਫਿਲਮ 'ਚ ਮੇਰੀ ਬਾਕੀ ਸਾਰੀਆਂ ਫਿਲਮਾਂ ਨਾਲੋਂ ਅੱਡ ਐਂਡ ਬਾਕੀ ਸਟਾਰ ਕਾਸਟ ਨਾਲ ਕਿੱਦਾਂ ਦਾ ਐਕਸਪੀਰੀਅੰਸ ਹੈ ਐਂਡ ਟਿਊਨਿੰਗ ਕਿੱਦਾਂ ਦੀ ਰਹੀ ਥਰੂ ਆਊਟ ਦਾ ਫਿਲਮ ਅਤੇ ਕਿੰਨਾ ਸਭ ਤੋਂ ਜ਼ਿਆਦਾ ਤੁਹਾਡੀ ਬਣੀ ਮੇਰੀ ਵੈਸੇ ਤਾਂ ਬਾਬੇ ਦੀ ਕਿਰਪਾ ਹੈ ਜੀ ਹਰ ਇੱਕ ਨਾਲ ਬਣ ਜਾਂਦੀ ਹੈ ਬਿਲਕੁਲ ਜੀ ਬਹੁਤ ਹੀ ਗ੍ਰੇਟ ਸੋਲ ਹੈ ਜੀ ਇਹ ਤਾਂ ਬਿਲਕੁਲ ਮੈਂ ਕਹਿਣਾ ਚਾਹਾਂਗਾ ਮੇਰੀ ਠੱਪਾ ਜੀ ਸਰ ਮੇਰੇ ਵੱਲੋਂ ਹੈ ਓਏ ਹੋਏ ਕਿਆ ਜਦੋਂ ਕੋਈ ਕੰਮ ਕਹਦੋ ਭਾਈ ਨੂੰ ਹੀ ਇਜ਼ ਆਲਵੇਜ਼ ਰੈਡੀ ਹਾਂ ਜੀ ਥੈਂਕ ਯੂ ਭਾਈ ਯੈਸ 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 ਨੋ ਤੇ ਹੈ ਹੀ ਹੈ ਨਾ ਨਹੀਂ ਹੈ ਨਾ ਬੜੀ ਮਿਹਰਬਾਨੀ ਭਾਈ ਬੜੀ ਮਿਹਰਬਾਨੀ ਹਾਂ ਐਕਚੁਅਲੀ ਮੇਰੀ ਵੈਸੇ ਤਾਂ ਸਾਡੇ जिस इस फिल्म दे विच ना सारे थिएटर एक्टर्स ते जड़ी के बड़ी फॉर्चुनेट बड़ी लकी गल है इस प्रोजेक्ट लई क्योंकि इस फिल्म नू वैसे भी एक्टर्स दी जरूरत सीगी तुहानू मैं सच्ची दसां ते अमृतसर दे थिएटर एक्टर्स ने इस च मनदीप जी ने इस च करण जी ने इस च मकना भाजी ने फिर गुलशन ग्रोवर जी ने जिहड़े कि बॉलीवुड तों आपां सारे जाणदे हां उन्हां नू समीक्षा है फिर धृति सहारण एहो जे कई बेहतरीन कलाकार ने जिन्हां नाल काम करके बड़ा वधिया लगा और ईवन मैनू बहुत कुछ सीखण नू मिलिया हर एक एक्टर तो मैं वैसे तो हर एक एक्टर तो सीखदा यह भी सीखदा है कि किहो जिहा काम करना है यह भी सीखदा है कि किहो जिहा काम नहीं करना तो वैसे मैं अपने आप तो भी बहुत बार यह सीखा है कि किहो जिहा काम नहीं करना नहीं करना हुण मैं थोड़ा जिहा पर कई बार यह भी हो जाता ना कि जबरदस्ती प्रोड्यूसर स्टोरी लैके आ जाते हैं कई बार जबरदस्ती तुहानू रोल करने पैंदे नहीं एक्चुअली हुंदा की है कि कई बार जो स्टोरी सुना ना कोई तो वह सुन के अपने हिसाब न ही कंसीव करी दी अपने हिसाब विजुअलाइज करी दी है पर जो एग्जीक्यूट करते हैं सामने वाले उस तरीके नाल नहीं करते फिर स्टोरी चंगी होंगी है बट वह एग्जीक्यूशन चंगा नहीं मिलता इस करके फिर गल बन कई बार गेम बन जाती है कई बार रह जाती है चैनल का नाम है जी पंजाबी करंट ਤੇ ਤੁਸੀਂ ਜਾਣਦੇ ਹੋ ਇੱਕ ਪੋਜ਼ਿਟਿਵ ਕਰੰਟ ਹੁੰਦਾ ਹੈ ਇੱਕ ਨੈਗੇਟਿਵ ਕਰੰਟ ਹੁੰਦਾ ਹੈ ਹਰ ਇੱਕ ਸੈੱਲ 'ਚ ਵੀ ਦੇਖਦੇ ਹੋ ਤੇ ਇਸ ਚੈਨਲ 'ਚ ਇਸ ਫਿਲਮ ਸੋਰੀ ਇਸ ਫਿਲਮ 'ਚ ਪੋਜ਼ਿਟਿਵ ਕਰੰਟ ਕਿਹੜੇ ਕਿਹੜੇ ਹੈ ਜੀ ਜੇ ਗੱਲ ਕਰੀ 5 ਪੋਜ਼ਿਟਿਵ ਕਰੰਟ ਇਸ ਫਿਲਮ 'ਚ ਸਟੋਰੀ ਪੋਜ਼ਿਟਿਵ ਕਰੰਟ ਹੈ ਫਿਰ ਇਸ ਫਿਲਮ ਦੀਆਂ ਪਰਫਾਰਮੈਂਸਿਸ ਪੋਜ਼ਿਟਿਵ ਕਰੰਟ ਹੈ ਇਸ ਫਿਲਮ ਦਾ ਮਿਊਜ਼ਿਕ ਪੋਜ਼ਿਟਿਵ ਕਰੰਟ ਹੈ ਡਾਇਰੈਕਸ਼ਨ ਇਸ ਫਿਲਮ ਦੀ ਕਮਾਲ ਹੈ ਪੋਜ਼ਿਟਿਵ ਕਰੰਟ ਹੈ ਇਸ ਫਿਲਮ ਦਾ ਓਵਰਆਲ ਪੈਕੇਜ ਹੈ ਜਿਹੜਾ ਉਹ ਪੋਜ਼ਿਟਿਵ ਕਰੰਟ ਹੈ ਤੁਸੀਂ ਡੈਫੀਨੇਟਲੀ ਆਪਣੀ ਫੈਮਿਲੀ ਨਾਲ ਫਰੈਂਡਸ ਨਾਲ ਫਿਲਮ ਦੇਖਣ ਜਾਇਓ 3 ਜੂਨ ਨੂੰ ਸਿਨੇਮਾ 'ਚ ਅਤੇ ਤੁਸੀਂ ਇੱਕ ਮਿੱਠਾ ਮਿੱਠਾ ਕਰੰਟ ਮਹਿਸੂਸ ਕਰੋਗੇ ਜਿਹੜਾ ਤੁਹਾਨੂੰ ਤਾਂ ਉਮਰ ਯਾਦ ਰੱਖੋ ਅੱਛਾ ਕਹਿੰਦੇ ਨਾ ਜੇ ਰਿਮੋਟ ਚਲਾਉਣਾ ਹੋਏ ਤਾਂ ਪੋਜ਼ਿਟਿਵ ਨਾਲ ਨੈਗੇਟਿਵ ਕਰੰਟ ਵੀ ਚਾਹੀਦਾ ਉਹਨੂੰ ਅਤੇ ਨੈਗੇਟਿਵ ਕਿਹੜੇ ਆ ਚਲ ਨੈਗੇਟਿਵ ਕਰੰਟ ਇਹਦਾ ਇੱਕ ਖਾਸ ਗੱਲ ਹੈ ਇਸ ਫਿਲਮ ਦੀ ਇਹ ਹੈ ਕਿ ਇਹ ਉਹਨਾਂ ਸਾਰੀਆਂ ਵਾਹਿਆਤ ਫਿਲਮਾਂ ਤੋਂ ਬਹੁਤ ਪਰੇ ਅਤੇ ਬਹੁਤ ਉੱਤੇ ਹੈ ਜਿਹੜੀਆਂ ਕਿ ਜਿਸ ਕਰਕੇ ਕਿ ਆਡੀਅੰਸ ਦਾ ਭਰੋਸਾ ਟੁੱਟਿਆ ਸੀ ਪੰਜਾਬੀ ਸਿਨੇਮਾ ਤੋਂ ਜਾਂ ਟੁੱਟਦਾ ਜਾਂ ਡਗ ਮੰਗਾਉਂਦਾ ਹੈ ਜਿਨ੍ਹਾਂ 'ਚ ਮੇਰੀਆਂ ਖੁਦ ਦੀਆਂ ਫਿਲਮਾਂ ਵੀ ਸ਼ਾਮਿਲ ਨੇ ਟੂ ਬੀ ਵੈਰੀ ਓਨੈਸਟ ਉਹੀ ਐਗਜ਼ੀਕਿਊਸ਼ਨ ਕਰ ਐਗਜ਼ੀਕਿਊਸ਼ਨ ਦੇਖੋ ਕਲਾਕਾਰ ਉਹੀ ਹੁੰਦਾ ਹੈ ਸਟੋਰੀ ਉਹੀ ਹੁੰਦੀ ਹੈ
ਜੇ ਕੋਈ ਵਧੀਆ ਕਲਾਕਾਰ ਕਿਸੇ ਖਾਸ ਫਿਲਮ ਦੇ ਵਿੱਚ ਖਾਸ ਕਿਸਮ ਦਾ ਕੰਮ ਕਰਦਾ ਜਾਂ ਵਧੀਆ ਕੰਮ ਕਰਦਾ, ਇਹਦਾ ਮਤਲਬ ਇਹ ਹੈ ਕਿ ਉਹ ਕੰਮ ਜਾਣਦਾ। ਅਤੇ ਜਦੋਂ ਹੁਣ ਸਾਹਮਣੇ ਉਹ ਨਵੇਂ ਨਵੇਂ ਬੰਦੇ ਆਉਂਦੇ ਨੇ ਜਿਹੜੇ ਕਿ ਆਪਣੇ ਆਪ ਨੂੰ ਅਜ਼ਮਾਉਣਾ ਚਾਹੁੰਦੇ ਨੇ ਜਾਂ ਕਹਿ ਲਓ ਵੀ ਐਕਸਪੈਰੀਮੈਂਟਸ ਕਰਦੇ ਨੇ, ਉਹ ਮੈਂ ਇਹੀ ਹਮੇਸ਼ਾ ਗੁਜ਼ਾਰਿਸ਼ ਕਰਦਾ ਕਿ ਬੜੀ ਮੁਸ਼ਕਲ ਨਾਲ ਆਡੀਅੰਸ ਦਾ ਭਰੋਸਾ ਬਣਦਾ, ਉਸ ਭਰੋਸੇ ਨੂੰ ਕਾਇਮ ਕਰਨਾ ਔਰ ਸਸਟੇਨ ਕਰਨਾ ਬਹੁਤ ਜ਼ਰੂਰੀ ਹੈ। ਅਦਰਵਾਈਜ਼ ਫਿਰ ਜੇ ਭਰੋਸਾ ਟੁੱਟ ਜਾਵੇ ਫਿਰ ਲੋਕ ਫਿਲਮਾਂ ਦੇਖਣ ਨਹੀਂ ਆਉਂਦੇ ਜੀ। ਥੈਂਕ ਯੂ ਵੈਰੀ ਮੱਚ। ਔਰ ਮੇਰੀ ਇਹ ਤੁਹਾਨੂੰ ਅਪੀਲ ਹੈ ਜੀ, ਤੁਸੀਂ ਮੁਨੀਸ਼ ਜੀ ਦਾ ਇਹ ਚੈਨਲ ਹੈ ਜਿਹੜਾ, ਇਹਨੂੰ ਸਬਸਕ੍ਰਾਈਬ ਕਰਨਾ ਔਰ ਆਪਣੇ ਕਮੈਂਟਸ ਦੇਣਾ, ਲਾਈਕ ਕਰਨਾ। ਜੇ ਕਮੀਆਂ ਪੇਸ਼ੀਆਂ ਹੋਈਆਂ ਤਾਂ ਜ਼ਰੂਰ ਇਹਨਾਂ ਨੂੰ ਦੱਸਣਾ ਤਾਂ ਕਿ ਦੂਰ ਕੀਤੀਆਂ ਜਾ ਸਕਣ ਔਰ ਇਹ ਬਿਹਤਰ ਤੋਂ ਬਿਹਤਰ ਹੋ ਕੇ ਸਾਹਮਣੇ ਆਉਣ। ਬਾਏ, ਟੇਕ ਕੇਅਰ, ਲਵ ਯੂ ਆਲ।